हेलो दोस्तों, पंजाब नॉलेज हब विच तुहाडा बहुत बहुत स्वागत है। अज असी करांगे इंपोर्टेंट डिस्कवरीज जो हिस्ट्री नाल रिलेटेड ने, उन्हां बारे असी अज डिस्कशन करांगे। सो दोस्तों, बिना किसी देरी तो आओ शुरू करते हैं अज दी वीडियो। सो अज दा टॉपिक है डिस्कवरीज इन हिस्ट्री। सब तो पहले है हड़प्पा सभ्यता। हड़प्पा सभ्यता जिहड़ी खोजी गई है, लोकेटेड इन, यह कित्थे स्थित है? तां यह मोंटगोमरी पाकिस्तान विखे स्थित है। लोकेटेड ऑन विच रिवर, केहड़ी नदी दे किनारे यह स्थित है? तां यह रावी नदी दे किनारे स्थित है। हड़प्पा डिस्कवर्ड बाय, खोज इस दी जिहड़ी खोज सी हड़प्पा सभ्यता दी किस द्वारा कीती गई सी? तां ये जिहड़ी खोज है ये कीती गई सी दया राम साहनी द्वारा। हड़प्पा दी खोज कदों कीती गई सी जां केड़े साल विच कीती गई सी? तां 1921 विच हड़प्पा दी जिहड़ी है खोज कीती गई सी। डिस्कवरी, हड़प्पा दी खोज समय, हड़प्पा सभ्यता दी खोज समय की चीज़ां उत्थों मिलियां सी? डिस्कवरीज की सी? वीट, फायर रूट ते मूर्ति देवी, अंडे दाने, फायर रूट ते मूर्ति देवी उत्थों लभ्या सी। इस चो क्वेश्चन किस प्रकार बनते ने? इस चो क्वेश्चन बनते ने, हड़प्पा सभ्यता लोकेटेड इन विच सिटी? तां ओ मोंटगोमरी पाकिस्तान आ जाऊगा। जां लोकेटेड किस रिवर दे, केड़ी नदी दे किनारे स्थित है, ये भी क्वेश्चन बन जाता है। तां रावी दे खोज किस द्वारा कीती गई? दयाराम साहनी द्वारा कीती गई। कदों कीती गई? 1921 विच कीती गई। ते सब तो इंपोर्टेंट, जेड़ा जदों हड़प्पा सभ्यता दी खोज कीती गई तां उस समय खोज दे दौरान की मिलिया? ये जे क्वेश्चन बहुत ज्यादा इंपोर्टेंट है। अगला जी, मोहनजोदारो। मोहनजोदारो लोकेटेड इन, मोहनजोदारो किथे स्थित है? मोहनजोदारो स्थित है लरकाना सिंध, जो कि पाकिस्तान का इलाका है। लरकाना सिंध विखे मोहनजोदारो स्थित है, जो कि पाकिस्तान विच पैंदा है। केहड़ी नदी दे किनारे स्थित है? मोहनजोदारो है जिहड़ी, मोहनजोदारो ओ सिंधु नदी दे स्थित है, सिंध नदी ते किनारे ते स्थित है। मोहनजोदारो डिस्कवर्ड बाय, मोहनजोदारो दी जिहड़ी खोज है ओह किस द्वारा कीती गई? मोहनजोदारो दी खोज जिहड़ी है ओ राखल दास बैनर्जी द्वारा कीती गई। मोहनजोदारो डिस्कवर इन खोज केड़े साल विच कीती गई? तां मोहनजोदारो 1922 विच डिस्कवर कीती गई। डिस्कवरी, की खोज दे दौरान मिलिया? ग्रेट बाथ, डांसिंग गर्ल, मोहर ते योगी। ग्रेट बाथ इशनान कर, डांसिंग गर्ल मिली, मोहरा मिलिया कुछ ते योगी सानू मोहनजोदारो दी खोज दे दौरान मिलिया। एक बार फिर तो, मोहनजोदारो स्थित किथे है? लरकाना सिंध, जो कि पाकिस्तान विच पैंदा है। केड़ी नदी दे किनारे ते मोहनजोदारो स्थित है? तां ओह सिंध नदी दे किनारे ते स्थित है। मोहनजोदारो दी खोज किस द्वारा कीती गई? खोज कीती गई राखल दास बैनर्जी द्वारा। मोहनजोदारो दी खोज केड़े साल विच कीती गई? 1922 विच कीती गई। डिस्कवरी दे दौरान, खोज दे दौरान उत्थों की मिलिया? ग्रेट बाथ, डांसिंग गर्ल, मोहर ते योगी। अगला है जी, लोथल। लोथल किथे स्थित है? लोथल स्थित है अहमदाबाद गुजरात विच। अहमदाबाद गुजरात विच। लोथल लोकेटेड ऑन विच रिवर, केहड़ी नदी ते स्थित है? तां ओह भोगवा नदी ते स्थित है। लोथल दी जिहड़ी खोज है ओह किस द्वारा कीती गई? लोथल डिस्कवर्ड बाय, लोथल दी खोज जिहड़ी कीती गई है ओह कीती गई है रंगानाथ राव द्वारा। लोथल डिस्कवर्ड इन, लोथल दी खोज केड़े साल विच कीती गई? तां 1957 विच इस दी खोज कीती गई। लोथल दी खोज दे दौरान सानू मिलिया कि बंदरगाह मिली, सानू एक बंदरगाह मिली।
ਇੱਕ ਵਾਰ ਫਿਰ ਤੋਂ ਓਵਰਵਿਊ, ਲੋਥਲ ਕਿੱਥੇ ਸਥਿਤ ਹੈ? ਅਹਿਮਦਾਬਾਦ ਗੁਜਰਾਤ ਵਿਖੇ। ਲੋਥਲ ਕਿਹੜੀ ਨਦੀ ਦੇ ਕਿਨਾਰੇ ਸਥਿਤ ਹੈ? ਤਾਂ ਉਹ ਨਦੀ ਹੈ ਜੀ ਭੋਗਵਾ। ਲੋਥਲ ਦੀ ਖੋਜ ਕਿਸ ਦੁਆਰਾ ਕੀਤੀ ਗਈ? ਰੰਗਾਨਾਥ ਰਾਓ ਦੁਆਰਾ ਕੀਤੀ ਗਈ। ਕਿਹੜੇ ਸਾਲ ਵਿੱਚ ਕੀਤੀ ਗਈ? 1957 ਵਿੱਚ ਕੀਤੀ ਗਈ। ਡਿਸਕਵਰੀ ਦੇ ਦੌਰਾਨ ਉੱਥੋਂ ਮਿਲਿਆ ਕੀ? ਤਾਂ ਉੱਥੋਂ ਇੱਕ ਬੰਦਰਗਾਹ ਮਿਲੀ। ਅਗਲਾ ਜੀ ਕਲੀਬੰਗਾ, ਕਾਲੀਬੰਗਾ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ, ਕਾਲੀਬੰਗਾ ਲੋਕੇਟਿਡ ਇਨ, ਕਾਲੀਬੰਗਾ ਸਥਿਤ ਹੈ ਜੀ ਗੰਗਾਨਗਰ ਰਾਜਸਥਾਨ ਵਿਖੇ। ਕਾਲੀਬੰਗਾ ਸਥਿਤ ਹੈ ਗੰਗਾਨਗਰ ਰਾਜਸਥਾਨ। ਲੋਕੇਟਿਡ ਔਨ ਵਿਚ ਰਿਵਰ, ਕਿਹੜੀ ਨਦੀ ਤੇ ਸਥਿਤ ਹੈ ਜਾਂ ਕਿਹੜੀ ਨਦੀ ਦੇ ਕਿਨਾਰੇ ਸਥਿਤ ਹੈ ਕਾਲੀਬੰਗਾ? ਤਾਂ ਇਹ ਝੱਜਰ ਨਦੀ ਦੇ ਕਿਨਾਰੇ ਤੇ ਸਥਿਤ ਹੈ। ਕਲੀਬੰਗਾ ਡਿਸਕਵਰਡ ਬਾਏ, ਕਲੀਬੰਗਾ ਦੀ ਖੋਜ ਕਿਸ ਦੁਆਰਾ ਕੀਤੀ ਗਈ? ਕਲੀਬੰਗਾ ਦੀ ਖੋਜ ਬੀ ਕੇ ਥਾਪਰ ਦੁਆਰਾ ਕੀਤੀ ਗਈ। ਕਲੀਬੰਗਾ ਡਿਸਕਵਰਡ ਇਨ ਕਿਹੜੇ ਸਾਲ ਵਿੱਚ ਇਸਦੀ ਖੋਜ ਕੀਤੀ ਗਈ? ਤਾਂ 1953 'ਚ ਇਸਦੀ ਖੋਜ ਕੀਤੀ ਗਈ। ਡਿਸਕਵਰੀ ਦੇ ਦੌਰਾਨ ਮਿਲਿਆ ਕੀ ਕੀ? ਡਿਸਕਵਰੀ ਦੇ ਦੌਰਾਨ ਅੰਨ ਦੇ ਕੁਝ ਦਾਣੇ ਅਤੇ ਜੋਤਿਆ ਹੋਇਆ ਖੇਤ, ਮਤਲਬ ਕਿ ਖੇਤ 'ਚ ਜਿਵੇਂ ਟਰੈਕਟਰ ਲਗਾ ਕੇ ਆਪਾਂ ਜੋਤ ਦਿੰਦੇ ਹਾਂ ਤਾਂ ਉਹ ਜੋਤਿਆ ਹੋਇਆ ਖੇਤ। ਕਲੀਬੰਗਾ ਕਿੱਥੇ ਸਥਿਤ ਹੈ? ਗੰਗਾਨਗਰ ਰਾਜਸਥਾਨ ਵਿਖੇ। ਕਿਹੜੀ ਨਦੀ ਤੇ ਸਥਿਤ ਹੈ? ਤਾਂ ਇਹ ਝੱਜਰ ਨਦੀ ਤੇ ਸਥਿਤ ਹੈ। ਖੋਜ ਕਿਸ ਦੁਆਰਾ ਕੀਤੀ ਗਈ? ਬੀ ਕੇ ਥਾਪਰ ਦੁਆਰਾ ਇਸਦੀ ਖੋਜ ਕੀਤੀ ਗਈ। ਖੋਜ ਕਦੋਂ ਕੀਤੀ ਗਈ? 1953 ਵਿੱਚ ਇਸਦੀ ਖੋਜ ਕੀਤੀ ਗਈ। ਡਿਸਕਵਰੀ ਦੇ ਦੌਰਾਨ ਮਿਲਿਆ ਕੀ? ਅੰਨ ਦੇ ਦਾਣੇ, ਜੋਤਿਆ ਹੋਇਆ ਖੇਤ। ਅਗਲਾ ਜੀ ਰੋਪੜ, ਰੋਪੜ ਲੋਕੇਟਿਡ ਇਨ, ਰੋਪੜ ਕਿੱਥੇ ਸਥਿਤ ਹੈ? ਤਾਂ ਰੋਪੜ 'ਚ ਪੰਜਾਬ 'ਚ ਸਥਿਤ ਹੈ। ਲੋਕੇਟਿਡ ਔਨ ਵਿਚ ਰਿਵਰ, ਕਿਹੜੀ ਨਦੀ ਦੇ ਕਿਨਾਰੇ ਤੇ ਸਥਿਤ ਹੈ? ਤਾਂ ਇਹ ਸਤਲੁਜ ਨਦੀ ਦੇ ਕਿਨਾਰੇ ਤੇ ਸਥਿਤ ਹੈ। ਜਿਹੜੀ ਰੋਪੜ ਦੀ ਖੋਜ ਕਿਸ ਦੁਆਰਾ ਕੀਤੀ ਗਈ? ਤਾਂ ਖੋਜ ਕੀਤੀ ਗਈ ਯੋਗਦੱਤ ਸ਼ਰਮਾ ਦੁਆਰਾ। ਕਦੋਂ ਖੋਜ ਕੀਤੀ ਗਈ? 1953 ਵਿੱਚ ਇਸਦੀ ਖੋਜ ਕੀਤੀ ਗਈ। ਡਿਸਕਵਰੀ 'ਚ ਮਿਲਿਆ ਕਿ ਮੈਨ ਐਂਡ ਐਨੀਮਲ ਆਰ ਬਰੀਡ ਟੂਗੈਦਰ, ਇਨਸਾਨ ਅਤੇ ਜਾਨਵਰ ਇਕੱਠੇ ਦਬਾਏ ਹੋਏ ਇੱਥੇ ਮਿਲੇ। ਰੋਪੜ ਪੰਜਾਬ ਵਿਖੇ ਸਥਿਤ ਹੈ। ਕਿਹੜੀ ਨਦੀ ਦੇ ਕਿਨਾਰੇ ਤੇ ਸਥਿਤ ਹੈ? ਤਾਂ ਇਹ ਸਤਲੁਜ ਨਦੀ ਦੇ ਕਿਨਾਰੇ ਤੇ ਸਥਿਤ ਹੈ। ਡਿਸਕਵਰਡ ਬਾਏ, ਖੋਜ ਕਿਸ ਦੁਆਰਾ ਕੀਤੀ ਗਈ? ਖੋਜ ਯੋਗਦੱਤ ਸ਼ਰਮਾ ਦੁਆਰਾ ਕੀਤੀ ਗਈ। ਮਿਲਿਆ ਕਿ ਇਸ 'ਚ ਇਨਸਾਨ ਅਤੇ ਪਸ਼ੂ ਇਕੱਠੇ ਦਬਾਏ ਹੋਏ ਮਿਲੇ। ਅਗਲਾ ਜੀ ਬਨਾਵਲੀ, ਬਨਾਵਲੀ ਲੋਕੇਟਿਡ ਇਨ, ਬਨਾਵਲੀ ਕਿੱਥੇ ਸਥਿਤ ਹੈ? ਤਾਂ ਬਨਾਵਲੀ ਹਿਸਾਰ, ਜੋ ਕਿ ਹਰਿਆਣਾ 'ਚ ਪੈਂਦਾ, ਉੱਥੇ ਸਥਿਤ ਹੈ। ਲੋਕੇਟਿਡ ਔਨ ਵਿਚ ਰਿਵਰ, ਕਿਹੜੀ ਨਦੀ ਤੇ ਸਥਿਤ ਹੈ? ਤਾਂ ਇਹ ਸਰਵਤੀ ਨਦੀ ਤੇ ਸਥਿਤ ਹੈ। ਬਨਾਵਲੀ ਡਿਸਕਵਰਡ ਬਾਏ, ਬਨਾਵਲੀ ਦੀ ਖੋਜ ਕਿਸ ਦੁਆਰਾ ਕੀਤੀ ਗਈ? ਤਾਂ ਰਵਿੰਦਰ ਸਿੰਘ ਬਸਿਸਟ ਦੁਆਰਾ ਬਨਾਵਲੀ ਦੀ ਖੋਜ ਕੀਤੀ ਗਈ। ਖੋਜ ਕਦੋਂ ਕੀਤੀ ਗਈ? 1974 ਵਿੱਚ ਖੋਜ ਕੀਤੀ ਗਈ। ਡਿਸਕਵਰੀ ਖੋਜ ਦੇ ਦੌਰਾਨ ਮਿਲਿਆ ਕੀ? ਤਾਂ ਖੋਜ ਦੇ ਦੌਰਾਨ ਉੱਥੋਂ ਮਿਲਿਆ ਕਣਕ ਦੇ ਦਾਣੇ ਅਤੇ ਜੌਂ, ਵੀਟ ਅਤੇ ਜੌਂ ਉੱਥੇ ਮਿਲਿਆ। ਅਗਲਾ ਜੀ ਚੋਹਿੰਦੜੋ, ਚੋਹਿੰਦੜੋ ਲੋਕੇਟਿਡ ਇਨ, ਚੋਹਿੰਦੜੋ ਕਿੱਥੇ ਪੈਂਦੀ ਹੈ? ਤਾਂ ਚੋਹਿੰਦੜੋ ਪੈਂਦੀ ਹੈ ਜੀ ਪਾਕਿਸਤਾਨ ਵਿਖੇ। ਲੋਕੇਟਿਡ ਔਨ ਵਿਚ ਰਿਵਰ, ਕਿਹੜੀ ਨਦੀ ਦੇ ਕਿਨਾਰੇ ਤੇ ਸਥਿਤ ਹੈ? ਇੱਥੇ ਲਿਖ ਰੱਖੇ ਕਿਹੜੀ ਨਦੀ ਤੇ ਸਥਿਤ ਹੈ, ਕਿਹੜੀ ਨਦੀ ਦੇ ਕਿਨਾਰੇ ਤੇ ਸਥਿਤ ਹੈ? ਤਾਂ ਇਹ ਸਿੰਧ ਨਦੀ ਦੇ ਕਿਨਾਰੇ ਤੇ ਸਥਿਤ ਹੈ। ਚੋਹਿੰਦੜੋ ਡਿਸਕਵਰਡ ਬਾਏ, ਖੋਜ ਕਿਸ ਦੁਆਰਾ ਕੀਤੀ ਗਈ ਚੋਹਿੰਦੜੋ ਦੀ? ਤਾਂ ਮਜੂਮਦਾਰ ਦੁਆਰਾ ਇਸਦੀ ਖੋਜ ਕੀਤੀ ਗਈ। ਡਿਸਕਵਰਡ ਇਨ, ਖੋਜ ਕਦੋਂ ਕੀਤੀ ਗਈ? 1931 ਵਿੱਚ ਇਸਦੀ ਖੋਜ ਕੀਤੀ ਗਈ। ਡਿਸਕਵਰੀਜ਼, ਖੋਜ ਦੇ ਦੌਰਾਨ ਮਿਲਿਆ ਕੀ? ਤਾਂ ਖੋਜ ਦੇ ਦੌਰਾਨ ਓਰਨਾਮੈਂਟ ਫੈਕਟਰੀ, ਗਹਿਣੇ ਬਣਾਉਣ ਵਾਲੀ ਇੱਕ ਫੈਕਟਰੀ ਮਿਲੀ। ਚੋਹਿੰਦੜੋ ਲੋਕੇਟਿਡ ਕਿੱਥੇ ਸਥਿਤ ਹੈ? ਪਾਕਿਸਤਾਨ ਵਿੱਚ। ਕਿਹੜੀ ਨਦੀ ਦੇ ਕਿਨਾਰੇ ਤੇ ਸਥਿਤ ਹੈ? ਸਿੰਧ ਨਦੀ ਦੇ। ਖੋਜ ਕਿਸ ਦੁਆਰਾ ਕੀਤੀ ਗਈ? ਮਜ਼ੂਮਦਾਰ ਦੁਆਰਾ। ਖੋਜ ਕਦੋਂ ਹੋਈ? 1931 ਵਿੱਚ। ਤੇ ਡਿਸਕਵਰੀ ਦੌਰਾਨ ਮਿਲਿਆ ਕੀ? ਗਹਿਣੇ ਬਣਾਉਣ ਵਾਲੀ ਫੈਕਟਰੀ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰਕੇ ਦੱਸੋ ਵੀਡੀਓ ਕਿਹੋ ਜਿਹੀ ਬਣੀ ਹੈ, ਅਤੇ ਸਾਡੇ ਚੈਨਲ ਪੰਜਾਬ ਨੌਲੇਜ ਹੱਬ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਦੋਸਤੋ, ਜੇਕਰ ਤੁਸੀਂ ਸਾਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਸਕਦੇ ਹੋ, ਜਾਂ ਫਿਰ ਤੁਸੀਂ ਸਾਨੂੰ ਜੀਮੇਲ ਕਰ ਸਕਦੇ ਹੋ। ਸਾਡੀ ਜੀਮੇਲ ਆਈ ਡੀ ਹੈ ਪੀ ਬੀ ਨੌਲੇਜ ਹੱਬ
pbknowledgehub@gmail.com। ਦੋਸਤੋ ਜੇਕਰ ਤੁਸੀਂ ਡੇਲੀ ਕਰੰਟ ਅਫੇਅਰਸ ਪੜ੍ਹਨੇ ਹੁੰਦੇ ਨੇ ਤਾਂ ਡੇਲੀ ਕਰੰਟ ਅਫੇਅਰਸ ਵਾਸਤੇ ਵੀ ਤੁਸੀਂ ਸਾਡਾ ਵਟਸਐਪ ਗਰੁੱਪ ਪੰਜਾਬ ਨੌਲੇਜ ਹੱਬ ਜੁਆਇਨ ਕਰ ਸਕਦੇ ਹੋ। ਥੈਂਕ ਯੂ।